पंजाब कैबिनेट एक्सेप्टेड द रेजिग्नेशन ऑफ अटॉर्नी जनरल APS देओल। पंजाब CM चरणजीत सिंह चन्नी, वी हैव सेंड नेम्स ऑफ पुलिस ऑफिसर ओवर 30 ईयर्स ऑफ सर्विस। आउट ऑफ देम द सेंटर विल सेंड अ पैनल इन कमिंग डेज। वी विल सेलेक्ट अ न्यू डायरेक्टर जनरल ऑफ पुलिस DGP अमंग द पैनल। पंजाब CM चरणजीत सिंह चन्नी इन चंडीगढ़ पंजाब कैबिनेट एक्सेप्टेड द रेजिग्नेशन ऑफ एडवोकेट जनरल APS देओल। पंजाब CM चरणजीत सिंह चन्नी। कर्मचारियों का विश्वास सरकार दे विच होना चाहिए। उहदे वास्ते असी कर्मचारियों दे पहला DAV दिते है, उन्होंने हड़ताल वापस ली है, उहदे लई उन्हां दा धन्नवादी हां। ते अज एक अहम फैसला करके पंजाब सरकार दी कैबिनेट ने 36,000 इंपलाइज नूं पक्के करन दा फैसला किया है। इहदी डिटेल्स ऐसी विधानसभा दे विच एक बिल दे राहीं लिया के तुहानूं दवांगे। सो ये कर्मचारियों लई एक बहुत बड़ा तोहफा है कि असी कर्मचारियों 36,000 कर्मचारियों नूं पक्का करन जा रहे हैं। इस दे नाल ही पंजाब दे विच जिहड़े DC रेट है वह घट है, जिहदे नाल तनखाहां घट मिल रही हैं। पंजाब सरकार ने कल्ले सरकारी कर्मचारियों के नहीं, प्राइवेट के भी मिनीम वेज है जिहड़े वह वधाउण का फैसला किया। तो 415 रुपये 99 पैसे पंजाब सरकार जिहड़ा रेट है 1 मार्च 2020 तो पिछे तो वधाउण जा रही है, वधा दिते, मतलब कैबिनेट पास हो गया। तो ये 1 मार्च तो लेके अज तक दे DC रेट मिनीम वेज है जिहड़े उहदे बकाए भी मिलणगे, तो अगे नू भी जिहड़ा 415 रुपया रेट है मिनीम वेज है वह बढ़ जाएगा। इहदे नाल आउटसोर्स खास तौर पर जिहड़े जिन्ने मुलाजम है या फैक्ट्रियां दे विच जिन्ने मुलाजम लगे हुए है काम करदे है, प्राइवेट काम करदे है, उहनां नू फायदा होएगा। जिहड़ी साडी सोच सी के बहुत घट तनखाह मिलती है उसनों असी अपनी नूं अगे वधा के तनखाह वधाई है। पंजाब दे विच हमेशा ये गल रही है कि रेत माफिए का राज है। तुसी किसे दरिया ते चले जाओ, पहला जिहड़ा रेता 16 रुपये तो लेके 22 रुपये तक नदी या दरियावां दे विच बिकदा सी, हालांकि रेट 9 रुपये सी। अज सरकारी रेट 9 रुपये है। ऐसी अपनी सरकार आने तो बाद बिल्कुल सीधा करता काम, तुसी किसे दरिया दे चले जाओ अज 9 रुपये रेट मिल रहे हैं। लेकिन ये भी महंगा है, इस करके अज ऐसी फैसला किया है कि हर दरिया या खड ते रेते का रेट 5 रुपये 50 पैसे होएगा। इहदे विच ये भी सरकार दे सारे पैसे नहीं है या ठेकेदार दे नहीं है, ये जिमीदार जिहदी जमीन दरिया, क्योंकि दरिया है जिहड़ा वह 90% या 80% जिमीदारां दा है, उहदी मालकीत जिमीदारां दी है, जिहदी जमीन है वह भी पैसे भालदा है, उहनूं भी पहला रेट मिलता है। इहदे जिमीदार दे पैसे भी होणगे, इहदे विच भराई भी होएगी, जिहड़ी भराई है वह भी 5.5 रुपये च होएगी। जिहड़ा ठेकेदार है वह रास्ता बना के देगा, गड्डी कोई फस गई उहनूं कढेगा, सारा काम उहदा होएगा, सिस्टम वह चलाएगा, कंडा वह लगाएगा, भर्ती वह करेगा, ये सारा कुछ बिचे जमीन के पैसे, बिचे भराई, बिचे सदाई, सारा कुछ 5.5 रुपये जिहड़ा 9 रुपये पहला मिलता सी, सरकारी रेट 9 सी, पर 16 तो 22 रुपये तक पहला बिकता रहा। पहला मैं एक्सपैरीमेंट किया कि क्या जे मैं मुख्यमंत्री बन गया, साड़ी सरकार नवी आ गई, कांग्रेस की सरकार आई दीवार दे तो, क्या मैं ये कर सकता कि 9 रुपये पर बिके, ये मैं टेस्ट किया। उहदे वास्ते सारे SSB DC बुला के मीटिंग करके कहा कि या मैं नहीं है या 9 रुपये रेता नहीं है। अज कोई पंजाब का बंदा हाथ खड़ा करके कह रहे कि दरिया से 9 रुपये नहीं बिकता तो मैं जिम्मेवार। लेकिन कल तो
ਸਾਢੇ ਪੰਜ ਰੁਪਈਏ ਵਿਕੇ ਪਹਿਲਾਂ 5-7 ਹਜ਼ਾਰ ਰੁਪਈਏ ਟਰੱਕ ਸਸਤਾ ਹੋ ਚੁੱਕਿਆ ਕੱਲ੍ਹ ਨੂੰ ਤੁਸੀਂ ਦੇਖਿਓ ਕਿੱਥੇ ਜਾਣਾ ਹੈ ਲੇਕਿਨ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਈਆਂ ਨੂੰ ਕਨਸੈਪਟ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ ਪਿੰਡਾਂ ਦੇ ਵਿੱਚ ਇਹ ਦਰਿਆ ਦੇ ਉੱਪਰ ਦਾ ਰੇਟ ਹੈ ਉਸ ਤੋਂ ਬਾਅਦ ਟਰਾਂਸਪੋਰਟ ਹੈ ਜਿਹੜੀ ਉਹਨਾਂ ਨਾਲ ਵੀ ਅਸੀਂ ਗੱਲ ਕਰ ਰਹੇ ਕਿ ਮਿਨੀਮਮ ਟਰਾਂਸਪੋਰਟ ਲੱਗੇ ਤਾਂ ਕਿ ਜਿਹਨੇ ਘਰ ਬਣਾਉਣਾ ਉਹਨੂੰ ਰੇਤਾ ਘੱਟ ਤੋਂ ਘੱਟ ਰੇਟ 'ਤੇ ਮਿਲੇ ਲੇਕਿਨ ਇਹ ਕਿਉਂਕਿ ਠੇਕਾ 31 ਮਾਰਚ ਤੱਕ ਦਿੱਤਾ ਹੋਇਆ ਪਹਿਲਾਂ ਤੋਂ ਇਹ ਪੋਲਿਸੀ ਸਾਨੂੰ ਬਹੁਤੀ ਪਸੰਦ ਨਹੀਂ ਆ ਰਹੀ ਪਰ ਸਾਨੂੰ ਕੋਟਾਂ ਕਚਹਿਰੀਆਂ ਤੋਂ ਬਚਣ ਲਈ ਫਿਲਹਾਲ ਅਸੀਂ ਇਹਨੂੰ ਬਹੁਤ ਘੱਟ ਕਰਕੇ ਲਿਆਏ ਹਾਂ ਅਲਟੀਮੇਟਲੀ ਅਸੀਂ ਆਪਣਾ ਜਦ ਅਗਲਾ ਵਿਜ਼ਨ ਦੇਵਾਂਗੇ ਉਹਦੇ 'ਚ ਅਸੀਂ ਦੱਸਾਂਗੇ ਅਸੀਂ ਕਿਸ ਤਰ੍ਹਾਂ ਉਹਦੇ ਸਾਡੀ ਪਾਰਟੀ ਡਿਸਾਈਡ ਕਰੇਗੀ ਕਿਸ ਤਰ੍ਹਾਂ ਅਸੀਂ ਅੱਗੇ ਨੂੰ ਰੇਤਾ ਵੇਚਣਾ ਅਤੇ ਕਿਸ ਤਰ੍ਹਾਂ ਕਰਨਾ ਲੇਕਿਨ ਅੱਜ ਬਹੁਤ ਸਸਤਾ ਰੇਟ ਅਸੀਂ ਜਿਹਦੇ 'ਚ ਭਰਾਈ ਵੀ ਹੈ ਜਿਹਦੇ ਜ਼ਿਮੀਂਦਾਰ ਦੇ ਪੈਸੇ ਵੀ ਹੈ ਜਿਹਦੇ ਸਧਾਈ ਵੀ ਹੈ ਦਰਿਆ 'ਚੋਂ ਬਾਹਰ ਵੀ ਕੱਢਣਾ ਉਹ ਅਸੀਂ ਰੇਟ 5.5 ਰੁਪਏ ਕਰਤਾ ਜਿਹੜਾ ਕਿ 4 ਗੁਣਾ ਘੱਟ ਹੋਇਆ ਹੈ ਸਾਡੀ ਉਹ ਪਿਛਲੀ ਸਰਕਾਰ ਅਤੇ ਪਿਛਲੀ ਬਾਦਲਾਂ ਦੀ ਸਰਕਾਰਾਂ ਨਾਲੋਂ ਤਾਂ ਸ਼ਾਇਦ 6 ਗੁਣਾ ਘੱਟ ਹੋ ਗਏ ਸੋ ਇੱਕ ਵੱਡੀ ਰਾਹਤ ਦਿੱਤੀ ਨਾਲ ਅੱਗੇ ਕਿਹਾ ਹੈ ਕਿ ਜ਼ਿਮੀਂਦਾਰ ਆਪਣੇ ਖੇਤ 'ਚੋਂ ਟਰਾਲੀ ਵੀ ਪਟਾਉਂਦਾ ਹੈ ਇੱਕ ਰੇਤ ਮਿੱਟੀ ਦੀ ਜਾ ਕੇ ਜੀਪਾਂ ਲੈ ਕੇ ਖੜ੍ਹ ਜਾਂਦੇ ਕਿ ਜੀ ਲਿਆਓ ਰਿਓਲਟੀ ਕਿਸੇ ਨੇ ਭਰਤ ਪਾਉਣਾ ਹੈ ਉਸ ਨੂੰ ਤੰਗ ਕਰਦੇ ਹੈ ਐਸੀ ਇਹ ਕਰਤਾ ਹੈ ਕਿ ਮਿੱਟੀ ਕੋਈ ਜ਼ਿਮੀਂਦਾਰ ਆਪਣੇ ਖੇਤ 'ਚੋਂ ਪਟਾਉਂਦਾ ਹੈ ਦੇਖੋ ਮੈਂ ਪਿੰਡਾਂ ਦੇ ਵਿੱਚ ਜਾਂਦਾ ਰਹਿੰਦਾ ਪਿੰਡਾਂ 'ਚ ਕਿਹਾ ਕਿਸੇ ਨੇ ਵਿਆਹ ਕਰਨਾ ਹੈ ਤਾਂ ਤੰਗੀ ਹੁੰਦੀ ਹੈ ਅਗਲਾ 2 ਫੁੱਟ ਮਿੱਟੀ 'ਚ ਕਰ ਦਿੰਦਾ ਸਾਡੀ ਰੋਇਲਟੀ ਵਾਲੇ ਦੇ ਪੈਸੇ ਲੈ ਦਿੰਦੇ ਆ ਹੁਣ ਅਸੀਂ ਬਿਲਕੁਲ ਕਲੀਅਰ ਕਰਤਾ ਕਿ ਕੋਈ ਜ਼ਿਮੀਂਦਾਰ ਆਪਣੀ 3 ਫੁੱਟ ਤੱਕ ਮਿੱਟੀ ਚੁਕਾਵੇ ਕੋਈ ਪੈਸਾ ਨਹੀਂ ਲੈਣਾ ਕਿਸੇ ਨੇ ਨਾ ਹੀ ਜਾਣਾ ਹੈ ਨਾ ਕੋਈ ਮਨਜ਼ੂਰੀ ਦੀ ਲੋੜ ਹੈ ਅਤੇ ਨਾਲ ਦੀ ਨਾਲ ਇੱਟਾਂ ਬੜੀਆਂ ਮਹਿੰਗੀਆਂ ਹੋ ਰਹੀਆਂ ਉਹਦਾ ਇੱਕ ਬੜਾ ਕਾਰਨ ਇਹ ਹੈ ਕਿ ਉਹ ਮਾਈਨਿੰਗ ਪੋਲਿਸੀ ਲੱਗ ਜਾਂਦੀ ਉਹਦੇ 'ਤੇ ਜਦੋਂ ਭੱਠੇ ਵਾਲਾ ਮਿੱਟੀ ਚੱਕਦਾ ਜ਼ਿਮੀਂਦਾਰ ਤੋਂ ਭੱਠੇ ਵਾਲਾ ਮਿੱਟੀ ਲੈਂਦਾ ਜ਼ਿਮੀਂਦਾਰ ਨੂੰ 4 ਪੈਸੇ ਆ ਜਾਂਦੇ 1 ਫੁੱਟ ਦੇ ਲੇਕਿਨ ਅੱਧੇ ਪੈਸੇ ਮਾਈਨਿੰਗ ਵਾਲੇ ਲੈ ਜਾਂਦੇ ਅੱਜ ਅਸੀਂ ਇਹ ਫੈਸਲਾ ਕਰ ਲਿਆ ਕਿ ਭੱਠਿਆਂ ਨੂੰ ਮਾਈਨਿੰਗ ਪੋਲਿਸੀ ਤੋਂ ਬਾਹਰ ਕਰ ਦੇਣਾ ਜਿਹਦੇ ਨਾਲ ਭੱਠਾ ਵਾਲਾ ਜ਼ਿਮੀਂਦਾਰ ਨਾਲ ਸਿੱਧਾ ਕੰਟਰੈਕਟ ਕਰਕੇ ਉਦੋਂ ਮਿੱਟੀ ਲੈ ਲਵੇ ਵਿੱਚ ਠੇਕੇਦਾਰੀ ਸਿਸਟਮ ਜਾਂ ਮਾਫੀਆ ਜਾਂ ਮਾਈਨਿੰਗ ਕੁਛ ਨਹੀਂ ਫ੍ਰੀ ਹੋ ਗਿਆ ਇਹ ਕੰਮ ਪੰਜਾਬ 'ਚ ਅੱਜ ਤੋਂ ਬਾਅਦ ਵੈਸੇ ਤਾਂ ਅਸੀਂ ਕਾਫੀ ਦਿਨਾਂ ਤੋਂ ਕਰ ਚੁੱਕੇ ਹਾਂ ਲੇਕਿਨ ਅੱਜ ਤੋਂ ਬਾਅਦ ਤਾਂ ਜੇ ਕੋਈ ਮਿੱਟੀ ਵਾਲਾ ਭਰਤ ਪਾਉਣ ਜ਼ਿਮੀਂਦਾਰ ਮਿੱਟੀ ਚੁਕਾਉਂਦਾ ਕੋਈ ਤੰਗ ਕਰੇਗਾ ਤਾਂ ਮੈਂ ਜ਼ਿੰਮੇਵਾਰ ਹਾਂ ਮੇਰਾ ਗਲਾ ਕੱਟੇ ਜੇ 5.5 ਰੁਪਏ ਤੋਂ 1 ਪੈਸਾ ਵੀ ਰੇਤਾ ਵੱਧ ਵਿਕੇ ਤਾਂ ਮੈਂ ਜ਼ਿੰਮੇਵਾਰ ਹਾਂ ਪਹਿਲਾਂ ਮੈਨੂੰ ਬਹੁਤ ਬੰਦੇ ਕਹਿੰਦੇ ਸੀ ਇਹ 9 ਰੁਪਈਏ ਵੀ ਨਹੀਂ ਤੁਸੀਂ ਕਰ ਸਕਦੇ ਜੇ ਤਾਂ ਬਹੁਤ ਬੰਦੇ ਇਨਵੋਲਵ ਹੈ ਇਹਦੇ 'ਚ ਪੁਲਿਸ ਇਨਵੋਲਵ ਹੈ ਇਹਦੇ 'ਚ ਫਲਾਣਾ ਇਨਵੋਲਵ ਹੈ ਇਹਦੇ 'ਚ ਢਿਮਕਾ 9 ਰੁਪਈਏ ਪੀ ਕਰਿਆ ਇੰਪਲੀਮੈਂਟੇਸ਼ਨ ਜਿਹੜਾ ਲੀਡਰ ਜਿਹੜੀ ਸਰਕਾਰ ਜਿਹੜੀ ਪਾਰਟੀ ਰਾਜ ਨੂੰ ਚਲਾ ਰਹੀ ਹੈ ਉਹਦੀ ਵਿਲ 'ਤੇ ਹੈ ਇਹ ਮੈਂ ਪਿਛਲੇ ਮੁੱਖ ਮੰਤਰੀਆਂ ਨੂੰ ਵੀ ਕਿਹਾ ਸੀ ਜੇ ਸਾਡੀ ਕੈਬਨਿਟ ਸਾਡਾ ਪਾਰਟੀ ਸਾਡਾ ਮੁੱਖ ਮੰਤਰੀ ਚਾਹੁੰਦਾ ਕਿ ਜੀ ਇੰਪਲੀਮੈਂਟੇਸ਼ਨ ਕਾਨੂੰਨ ਦੀ ਹੋਵੇ ਤਾਂ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ ਵੜਦੇ ਸਾਰ ਅਸੀਂ ਦੇਖਣ ਲੱਗ ਜਾਂਦੇ ਬੈਲਟ ਕਿੱਥੇ ਹੈ ਇੰਪਲੀਮੈਂਟੇਸ਼ਨ ਹੈ ਚੰਡੀਗੜ੍ਹ 'ਚ ਕਾਨੂੰਨ ਦੀ ਪੰਜਾਬ ਦੇ ਵਿੱਚ ਜੇ ਰੇਤਾ ਵੱਧ ਵਿਕਦਾ ਹੈ ਤਾਂ ਇੰਪਲੀਮੈਂਟੇਸ਼ਨ ਨਹੀਂ ਸੀ ਵੰਡ ਕੇ ਖਾ ਰਹੇ ਸੀ ਉੱਪਰਲਾ ਪੈਸਾ ਐਸੀ ਬਿਲਕੁਲ ਸਿੱਧਾ ਕਰਤਾ ਕੰਮ ਕਿਸੇ ਦਰਿਆ ਪਰ ਚਲੇ ਜਾਓ ਹੁਣ ਜੇ ਕਿਤੇ ਟਰਾਲੀਆਂ ਭਰ ਹੋ ਰਹੀਆਂ ਕਿਤੇ ਮਿੱਟੀ ਚੱਕ ਹੋ ਰਹੀ ਹੈ ਤਾਂ ਉਹ ਮਾਫੀਆ ਨਹੀਂ ਹੈ 5.5 ਰੁਪਈਏ 'ਚ ਵਿਕੇਗਾ ਔਰ ਸਹੀ ਰੇਟ ਦੇ ਵਿੱਚ ਵਿਕੇਗਾ ਅਸੀਂ ਇਹ ਕਰਾਂਗੇ ਕਿ ਜਿੱਥੇ ਪਾਣੀ ਨਹੀਂ ਆਉਂਦਾ ਉੱਥੇ ਰੇਤਾ ਨਹੀਂ ਚੱਕਣਾ ਕਿਉਂਕਿ ਉੱਥੇ ਫਿਰ ਖਦਾਨੇ ਬਣਨੇ ਪਾਣੀ ਨੇ ਉਹਨੂੰ ਰੀਚਾਰਜ ਤਾਂ ਕਰਨਾ ਨਹੀਂ ਰੇਤੇ ਨੂੰ ਇਸ ਕਰਕੇ ਜਿੱਥੇ ਜਿੱਥੇ ਪਾਣੀ ਆਉਂਦਾ ਦਰਿਆਵਾਂ ਦੇ ਆਲਰੇਡੀ ਖੱਡਾਂ ਤੈਅ ਹੈ ਹੋਰ ਵੀ ਕਰਾਂਗੇ ਲੇਕਿਨ ਸਸਤਾ ਔਰ ਸਹੀ ਰੇਟ 'ਤੇ ਰੇਤਾ ਪਿੰਡਾਂ 'ਚ ਮਿਲੇਗਾ ਮਿੱਟੀ ਦਾ ਕੋਈ ਮਾਫੀਆ ਨਹੀਂ ਹੋਏਗਾ ਭੱਠੇ